शिमारू के नए वीडियोस के लिए सब्सक्राइब कीजिए और बेल आइकन को दबाना ना भूलें। चलो गए तो गए फिर हूँ। मेरे ख्याल आप भी हूँ चलिए, है ना, देर हो रही है। तो देखो जी, अगर दोबारा कभी रिश्ते के मामले कोई सलाह की लोड़ पई ना तो सानू दस दौ फिर टाइम सिर। है चल फिर, है चलिए, हो गया काम। सस्पेंशन वाले केस वाली फाइल अंदर भेजी हुई है, साहब के टेबल पे पई है, पर आज जरा ना साहब का मूड खराब है। ओ महाराज, मूड दी की गल है, मूड ठीक कर देने हैं। जीजे तो फोन करेंगे। जीजा जी नाल भी सवेर दी दो बार झड़प हो चुकी है, मूड खराब है भाई। सिर्फ कवितावां लिख रहे ने, स्पेशल इंस्ट्रक्शंस ने, नो विजिटर्स नो फाइल। ओ महाराज, मैं तो उनका खास बंदा है, मैनू थोड़ी मना करेंगे। पर ठीक है, जाना है तो चले जाओ, पर जे मैनू पूछा तो मैनू कहना पैना भाई मेरे तो बिना पूछे गए। कोई नहीं, स्याही किन्नी भी गूढ़ी क्यों ना होवे। वाह सर, क्या बात है, स्याही किन्नी भी गूढ़ी क्यों ना होवे। लफ्जां दे माने बदले भी जा सकते ने, थुक के चटिया भी जा सकता है, अफसर पट्टिया भी जा सकता है। ओ, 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 क्या लाइन लिखी है सर, कि थुक के चटिया भी जा सकता है, अफसर पट्टिया भी जा सकता है। जस्ट कंप्लीटेड सर, मेरा सस्पेंशन का केस थोड़े को है, जे तुसी मैनू बहाल कर दो तो ये थोड़े लिए थुक के चटने वाली गल होगी ना। अंदर किस तरह आए तुसी, किनू पुछ के अंदर आए? गेट आउट। सर सर, मैं तो थोड़ियां कवितावां सुन के अंदर आ गया सर, मैं तो थोड़ा फैन हां। बैठो ना बेटे, इधर किते आ चेयर घुमा लो इधर। हां जी, हां एनो चेयर इधर घुमा लो, इधर नजदीक आ जाओ जरा। मैनू नहीं सी पता बेटे कि तुसी आर्ट लवर भी हो। आई नेवर न्यू के तुहाडा साहित्य नाल इन्ना प्रेम है। साडे खानदान दा ते लिटरेचर नाल बहुत गहरा संबंध। मीन्स तुसी बुल्ले शाह दी फैमिली चो? नहीं सर, बुल्ले शाह दी फैमिली नहीं, असी कुल्ले शाह दी फैमिली चो। दरअसल साडे चाचा जी बहुत वड्डे पब्लिशर ने सर। ए बेटे, सिर्फ मतलब सिरे सिक्ख्या ही छापदे आ कि कवितावां भी छाप दिंदे आ? हेलो सर, की गल करदे हो, कहो ते तुहाडी हार्ट बाउंड किताब छपवा दईए। बुल्ले शाह उहनां नूं वी फिर मिलना पैणा है। सर मेरी सस्पेंशन जरा हो जाएगा कुछ, तो दस्या ना कि मैं सॉर्ट आउट करांगा, मेरे को लिए केस सर। सर जीजा जी नु कहने दी लोड़ता नहीं। और रब दा वास्ता उना दा नाम ना लो, मैं आपे करांगा कुछ ना कुछ। उठो जाओ हुण, बस मुक्की गई कविता। मैं हेलो, ए इस वक्त परौंठे खाने दा टाइम है? हाँ जी, रात नु 1:30 बजे कार आन दा टाइम हैगा। जे 2-4 घंटे होर लेट आंदे ना ते नाश्ते दा टाइम हो जाना सीगा। एक तो रोटी दो नाले टिचरा करन दी आदत नहीं जाती। उस दिन भी तुसी भजन सिंह नू जे टिचरा ना करदे ना ते टिमी दा रिश्ता होके रहना सीगा। ओ मेरे पग नू हाथ पाई जान, ओदा तुहानू कोई फिकर ही नहीं है। कर आए मेहमान नू लाटरी मास्टर कह के चिड़ाई जाना, ए केड़ी अकल वाली गल है? कदी ओ व्यान गया अपना मुंडा साडी टिमी नाल? नमन तू ए दस, जिहड़े तेरे भरा ते भरजाई है, उहनां नू ओ लाटरी वाली फैमिली पसंद है? तुसी फैमिली नू छड्डो, तुसी ए देखो कि मुंडा किन्ना वधिया है, इन्ना वेल एजुकेटेड, आईएएस पास है, कल उन्हें डीसी लग जाना। डीसी लवा के मेरे ते रोब पाना चाहते तुसी? रोब नहीं, ताड़ी इज्जत वधाना चाहते हैं। देखो तेरा साला कमिश्नर एक्साइज का सारा महकमा उहदे अंडर है, ते अग्गों उहदा जवाई डीसी, सोचो किन्नी ताड़ी टौर होएगी है। और टौर साड़ी वैसे ही बड़ी है भाई, सोशल वर्कर होने असी। मैनू कुछ नहीं पता, तुसी भजन सिंह कोल जाके माफी मंगोगे। मैं माफी मंगांगा? मैं माफी मंगागा, अभी दिन 36 आदमी को माफी मंगाई दी है, सोशल वर्कर होने भाई। वो मेरे तो भी डेट आने का किड़ा हो गया भाई। अद्धी रात तक मैं पढ़ती वे तेन चिट्ठियां लिखण दी मारी, ओई बोल कोई सुन ना लवे नी बिल मैनू वी ओ बीमारी। अद्धी रात तक मैं जीजा जी सत श्रीकाल जी, तुसी अद्धी रात नू किवें अचानक? जीजा फुफड़ ते भूआ ਕਿਸੇ ਵੇਲੇ ਵੀ ਖੜਕਾ ਸਕਦੇ ਆ ਬੂਹਾ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ, ਕੀ ਗੱਲ ਕਰ ਰਹੇ ਤੜਪਣਾ ਕਰ ਰਹੇ? ਆਓ ਜੀ, ਵੈਲਕਮ ਜੀ, ਜੀਜਾ ਜੀ ਇੰਨੀ ਸੋਹਣੀ ਸ਼ਕਲ ਤੇ ਇਹ ਕੀ ਹੁਲੀਆ ਬਣਾਇਆ ਹੈ? ਓਏ ਸਾਲੇ ਹਾਰ ਜੀ, ਇੱਕ ਫੋਕ ਸਿੰਗਰ ਨੂੰ ਹਿੱਟ ਹੋਣ ਲਈ ਪੌਪ ਸਿੰਗਰ ਬਣਨਾ ਹੀ ਪੈਂਦਾ, ਤੇ ਇੱਕ ਪੌਪ ਸਿੰਗਰ ਨੂੰ ਹਿੱਟ ਹੋਣ ਲਈ ਇਹ ਚੰਗੀ ਭਲੀ ਬੂਥੀ ਦਾ ਹੁਲੀਆ ਵਿਗਾੜਨਾ ਹੀ ਪੈਂਦਾ। ਪਰ ਇਸ ਵਿਗੜੇ ਹੋਏ ਹੁਲੀਏ ਨਾਲ ਅੱਧੀ ਰਾਤ ਨੂੰ ਕਿਸ ਦੇ ਘਰ ਜਾਂਦਾ ਹੋਇਆ ਬੰਦਾ ਚੰਗਾ ਲੱਗਦਾ? ਕਿਸੇ ਦਾ ਘਰ? ਓਏ ਜੁੱਤੀ ਤੰਗ ਤੇ ਜਮਾਈ ਨੰਗ ਸਾਰੀ ਉਮਰ ਮੱਤ ਮਾਰ ਕੇ ਰੱਖ ਲੈਂਦੇ ਆ, ਭਲਾ ਅੱਜ ਤੱਕ ਕੋਈ ਬਿਨਾਂ ਕਿਸੇ ਕੰਮ ਦੇ ਅੱਧੀ ਰਾਤ ਨੂੰ ਕਿਸੇ ਦੇ ਘਰੇ ਗਿਆ? ਨਹੀਂ ਨਹੀਂ, ਤੁਸੀਂ ਤਾਂ ਆਪਣੇ ਘਰ ਆਏ ਹੋ ਜੀ, ਮੇਰਾ ਮਤਲਬ ਕੰਮ ਦੱਸੋ। ਕੰਮ ਇਹ ਆ ਕਿ ਤੁਹਾਡੇ ਗੁਆਂਢ ਵਿੱਚ ਬਾਜਵਿਆਂ ਦੇ ਮੁੰਡੇ ਦਾ ਅੱਜ ਵਿਆਹ ਸੀ, ਤੇ ਉੱਥੇ ਸਾਡਾ ਆਰਕੈਸਟਰਾ ਬੁੱਕ ਸੀ, ਅਸੀਂ ਹੋ ਗਏ 4 ਘੰਟੇ ਲੇਟ। ਜੇ ਹੁਣ ਗਏ ਤੇ ਛਿੱਤਰ ਫੇਰਨਗੇ, 20,000 ਐਡਵਾਂਸ ਵੀ ਫੜਿਆ ਹੋਇਆ। ਫੇਰ ਫੇਰ ਕੀ?
20,000 ਵਾਪਸ ਕਰਕੇ ਆਓ ਤੇ ਸਾਡੇ ਬਿਹਾਫ ਤੇ ਉਹਨਾਂ ਕੋਲੋਂ ਮਾਫੀ ਮੰਗ ਕੇ ਆਓ ਕਿ ਪੱਲਾ ਸਾਹਿਬ ਜਾ ਨਹੀਂ ਸਕਦੇ। ਪਰ ਜੀਜਾ ਜੀ ਉੱਥੇ ਤਾਂ ਹੁਣ ਸਾਰਾ ਪ੍ਰੋਗਰਾਮ ਖਰਾਬ ਹੋ ਚੁੱਕਾ ਹੋਣਾ। ਨਾ ਤੂੰ ਆਪਣੇ ਜੀਜੇ ਵੱਲ ਦਾ ਕਿ ਤੀਜੇ ਵੱਲ ਦਾ, ਜਾਓ ਸ਼ਾਬਾਸ਼ ਮਾਫੀ ਮੰਗ ਕੇ ਆਓ। ਮੈਂ ਮਾਫੀ ਮੰਗ ਕੇ ਆਵਾਂ? ਜੀ ਜੀ ਇਹ ਕਿੱਥੇ ਮਾਫੀ ਮੰਗਣਗੇ, ਇੱਥੇ 36 ਬੰਦਿਆਂ ਕੋਲੋਂ ਆਪ ਮਾਫੀ ਮੰਗਵਾਉਂਦੇ ਨੇ ਰੋਜ਼। ਨਹੀਂ ਨਹੀਂ ਮੇਰੇ ਕਹਿਣ ਦਾ ਸਿਰਫ ਇੰਨਾ ਹੀ ਮਤਲਬ ਸੀਗਾ, ਜੇ ਮੈਂ ਉੱਥੇ ਚਲਾ ਗਿਆ ਉਹਨਾਂ ਨੇ ਬਿਨਾਂ ਗੱਲ ਸੁਣਿਆ ਹੀ ਮੇਰੀ ਲੱਤ ਤੋੜਤੀ, ਮੇਰੀ ਇੱਜ਼ਤ ਤਾਂ ਮਿੱਟੀ 'ਚ ਮਿਲ ਜਾਏਗੀ। ਸ਼ਾਬਾਸ਼, ਜੇ ਤੇਰੀ ਲੱਤ ਟੁੱਟ ਗਈ ਤੇ ਤੇਰੀ ਇੱਜ਼ਤ ਮਿੱਟੀ 'ਚ ਰੁੜ ਜੂ, ਜੇ ਤੇਰੇ ਮਹੱਲੇ 'ਚ ਤੇਰੇ ਜੀਜੇ ਦੀ ਲੱਤ ਤੋੜਤੀ ਫਿਰ ਤੇਰੀ ਇੱਜ਼ਤ ਬਾਜੂ। ਫਿਰ ਮੇਰੇ ਲਈ ਕੀ ਹੁਕਮ ਹੈ? ਜਾਓ ਸ਼ਾਬਾਸ਼ ਮਾਫੀ ਮੰਗ ਕੇ ਆਓ। ਚਲ ਠੀਕ ਹੈ ਮੈਂ ਜਾਣਾ, ਤੂੰ ਇੱਦਾਂ ਕਰ ਇਹਨਾਂ ਵਾਸਤੇ ਨਾ ਕੋਈ ਚਾਹ ਪਾਣੀ ਦਾ ਇੰਤਜ਼ਾਮ ਕਰ। ਇਹ ਟਾਈਮ ਕੋਈ ਚਾਹ ਪਾਣੀ ਦਾ? ਜੀਜਾ ਜੀ ਕਿਉਂ ਫਿਕਰ ਕਰਦੇ ਹੋ, ਮੈਂ ਦਾਲ ਭਿੰਡੀਆਂ ਤੇ ਪਨੀਰ ਹੈ ਮਿੰਟਾਂ 'ਚ ਬਣਾ ਦੇਣਾ ਤੁਹਾਡੇ ਲਈ। ਇਹ ਤਾਂ ਸਾਡੇ ਡਰਾਈਵਰ ਲਈ ਹੋ ਗਿਆ ਨਾ, ਸਾਡੇ ਲਈ। ਉਸਤਾਦ ਜੀ ਨਾਲੇ ਅੱਜ ਤਾਂ ਐਤਵਾਰ ਹੈ। ਹਾਂ ਸੱਚ, ਐਤਵਾਰ ਨੂੰ ਤਾਂ ਅਸੀਂ ਵੈਜੀਟੇਰੀਅਨ ਖਾਣੇ ਨੂੰ ਹੱਥ ਤੱਕ ਨਹੀਂ ਲਾਉਂਦੇ। ਮੈਨੂੰ ਲੱਗਦਾ ਕਿ ਇਹਨਾਂ ਵਾਸਤੇ ਮੀਟ ਮੁਰਗੇ ਦਾ ਇੰਤਜ਼ਾਮ ਵੀ ਕਰਨਾ ਪਏਗਾ। ਚਲੋ ਕੋਈ ਗੱਲ ਨਹੀਂ। ਅੱਛਾ ਜੀ 20,000 ਰੁਪਏ ਦਿਓ, ਮੈਂ ਜ਼ਰਾ ਮਾਫੀ ਮੰਗਾਂ ਵਾਂ। ਜੁੱਤੀ ਤੰਗ ਤੇ ਜਮਾਈ ਨੰਗ ਸਾਰੀ ਉਮਰ ਮੱਤ ਮਾਰ ਕੇ ਰੱਖ ਲੈਂਦੇ ਆ। ਸਾਲੇ ਹਾਰ ਜੀ ਕੀ ਝਾਕਦੇ ਹੋ ਮੇਰੇ ਵੱਲੋਂ, 20,000 ਕੱਢੋ, ਤੁਹਾਨੂੰ ਕਹਿ ਰਹੇ ਨੇ। ਮੈਂ 20,000 ਇਸ ਵੇਲੇ ਕਿੱਥੋਂ ਕੱਢਾਂ? ਜੇ ਤੁਹਾਡੇ ਕੋਲ ਨਹੀਂ ਤਾਂ ਆਸ ਗੁਆਂਢ ਤੋਂ ਮੰਗ ਲਓ, ਅਗਲੇ ਪ੍ਰੋਗਰਾਮ ਦੇ ਐਡਵਾਂਸ ਦੇ ਵਿੱਚ ਵਾਪਸ ਮੋੜ ਦੇਵਾਂਗੇ। ਇੱਕ ਤਾਂ ਮੈਨੂੰ ਇਹ ਸਮਝ ਨਹੀਂ ਆਉਂਦੀ ਕਿ ਜਿਹੜੇ ਜੀਜੇ ਹੈ ਹਰ ਵਕਤ ਕੋਈ ਨਾ ਕੋਈ ਮੁਸੀਬਤ ਕਿਉਂ ਖੜੀ ਕਰੀ ਰੱਖਦੇ ਆ। ਆਓ ਪਾਓ ਜੀ, ਚਾਵਲ ਥੋੜੇ ਜਿਹੇ ਲਓ। ਪਾਓ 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 ਪਾਓ। ਹਾਏ ਹਾਏ ਹਾਏ, ਤੁਹਾਨੂੰ ਕੀ ਹੋ ਗਿਆ? ਉਹ ਵਿਆਹ ਦੇ ਘਰ ਗਿਆ ਸੀ ਨਾ, ਉਹ ਕਹਿੰਦੇ ਆਇਆ ਤਾਂ ਕੁਝ ਖਾ ਕੇ ਜਾਓ, ਭਾਜੀ ਕਿਸੇ ਨੇ ਲਾਲੀ ਜੁੱਤੀ ਤੇ ਕਿਸੇ ਨੇ ਚੱਕ ਲਿਆ ਡੰਡਾ। ਪਰ ਇਹੋ ਜਿਹਾ ਕੰਮ ਤਾਂ 2 ਮਿੰਟ 'ਚ ਨਿਬੜ ਜਾਂਦਾ ਹੁੰਦਾ, ਮਾਫੀ ਮੰਗਣ ਨੂੰ ਇੰਨਾ ਟਾਈਮ ਲੱਗ ਗਿਆ? ਉਹ ਜੀਜਾ ਜੀ ਮਾਫੀ ਮੰਗਣ ਨੂੰ ਤਾਂ 2 ਮਿੰਟ ਹੀ ਲੱਗੇ ਸੀਗੇ, ਬਾਕੀ ਅੱਧਾ ਘੰਟਾ ਹਸਪਤਾਲ 'ਚ ਪੱਟੀਆਂ ਕਰਾਉਣ ਨੂੰ ਲੱਗ ਗਿਆ। ਇਹਨਾਂ ਨੇ ਤੁਹਾਡੀ ਬੜੀ ਵੇਟ ਕੀਤੀ ਖਾਣੇ ਲਈ, ਤੁਸੀਂ ਆਏ ਨੀ ਨਾ, ਇਸ ਤੋਂ ਤੁਹਾਡੇ ਤੋਂ ਬਗੈਰ ਸ਼ੁਰੂ ਕਰਤੇ ਇਹਨਾਂ ਨੇ। ਜੁੱਤੀ ਤੰਗ ਤੇ ਜਮਾਈ ਨੰਗ ਸਾਰੀ ਉਮਰ ਮੱਤ ਮਾਰ ਲੈਂਦੇ ਆ। ਨਿੱਕ ਜੀ ਗੱਲ ਤੋਂ ਘਬਰਾਈ ਦਾ ਨਹੀਂ ਹੁੰਦਾ, ਬਹਿ ਕੇ ਖਾਣਾ ਖਾਓ। ਨਹੀਂ ਜੀ ਤੁਸੀਂ ਖਾਓ ਜੀ, ਮੈਂ ਤਾਂ ਹਸਪਤਾਲ ਦੇ ਵਿੱਚੋਂ 2 ਬੋਤਲਾਂ ਗਲੂਕੋਨ ਦੀਆਂ ਲਵਾ ਕੇ ਆਇਆ। ਹਰਪ੍ਰੀਤ ਲਈ ਮਨਾ ਕਰ ਦਿੱਤਾ ਨਾ, ਤੇ ਫਿਰ ਮੈਨੂੰ ਕੁਝ ਡਿਫਰੈਂਟ ਸੋਚਣਾ ਪਊ। ਤੇਰੇ ਪਾਪਾ ਮੰਨ ਜਾਣਗੇ, ਪਰ ਹਰਪ੍ਰੀਤ ਦੇ ਡੈਡੀ ਨੂੰ ਕੌਣ ਮਨਾਏਗਾ? ਉਹਦੇ ਵਾਸਤੇ ਕੁਝ ਡਿਫਰੈਂਟ ਸੋਚਣਾ ਪੈਣਾ। ਓਹੋ ਡੈਡ, ਤੁਸੀਂ ਕਦੋਂ ਤੱਕ ਆਪਣੀ ਝੂਠੀ ਆਕੜ ਪਿੱਛੇ ਸਾਨੂੰ ਟੌਰਚਰ ਕਰਦੇ ਰਹੋਗੇ? ਝੂਠੀ ਆਕੜ ਕਹਿੰਦਾ ਤੂੰ? ਓਏ ਉਹਨਾਂ ਨੇ ਸਾਨੂੰ ਘਰ ਬੁਲਾ ਕੇ ਬੇਇੱਜ਼ਤ ਕੀਤਾ। ਬੇਇੱਜ਼ਤੀ ਤਾਂ ਇਹਨਾਂ ਦੀ ਮਾਰਕੀਟ ਵਿੱਚ ਆਮ ਹੀ ਹੁੰਦੀ ਰਹਿੰਦੀ ਹੈ, ਪਰ ਇਸ ਤਰ੍ਹਾਂ ਘਰ ਬੁਲਾ ਕੇ ਕਿਸੇ ਨੇ ਪਹਿਲੀ ਵਾਰ ਅਪਮਾਨ ਕੀਤਾ। ਮੈਂ ਇਸ ਅਪਮਾਨ ਦਾ ਬਦਲਾ ਲਾਂਗਾ। ਡੈਡ ਬਦਲਾ ਬਾਅਦ ਦੇ ਵਿੱਚੋਂ ਲੈ ਲਈਓ ਪਲੀਜ਼, ਪਹਿਲਾਂ ਸਾਡਾ ਵਿਆਹ ਹੋ ਲੈਂਦੇ ਹੋ। ਬਾਅਦ 'ਚ ਬਦਲਾ ਕਿਵੇਂ ਲਾਂਗਾ? ਫਿਰ ਤਾਂ ਤੂੰ ਜੋਰੂ ਦਾ ਗੁਲਾਮ ਬਣ ਜਾਣਾ ਜਿਵੇਂ ਮੈਂ ਬਣ ਗਿਆ। ਡੈਡ ਡੈਡ ਮੈਂ ਤੁਹਾਨੂੰ ਇਹ ਸਮਝਾਉਣਾ ਚਾਹੁੰਦਾ ਕਿ ਸਿੱਧੂ ਸਾਹਿਬ ਬਹੁਤ ਹੀ ਚੰਗੇ ਬੰਦੇ ਹੈ। ਚੰਗੇ? ਜੇ ਇੰਨੇ ਹੀ ਚੰਗੇ ਹੁੰਦੇ ਤਾਂ ਘਰ ਮਾਫੀ ਮੰਗਣ ਨਾ ਆਉਂਦੇ। ਕਿਉਂ ਜੀ? ਅਸੀਂ ਮਾਫੀ ਮੰਗਣੀ ਆਏ ਹਾਂ ਜੀ। ਤੁਸੀਂ ਬਿਨਾਂ ਦਰਵਾਜ਼ਾ ਖੜਕਾਏ ਅੰਦਰ ਕਿਵੇਂ ਆ ਗਏ? ਨਹੀਂ ਦਰਅਸਲ ਦਰਵਾਜ਼ਾ ਅਸੀਂ ਖੜਕਾਉਣਾ ਚਾਹੁੰਦੇ ਸੀ, ਪਰ ਉਹ ਤੁਹਾਡੇ ਦਰਵਾਜ਼ਾ ਹੈ ਨਹੀਂ ਹੈ। ਮੈਨੂੰ ਲੱਗਦਾ ਦਰਵਾਜ਼ਾ ਚੋਰੀ ਹੋ ਗਿਆ ਤੁਹਾਡਾ। ਨਹੀਂ ਨਹੀਂ, ਅਸੀਂ ਰਿਪੇਅਰ ਵਾਸਤੇ ਭੇਜਿਆ, ਜਦੋਂ ਅਸੀਂ ਖੜਕਾਉਂਦੇ ਸੀ ਨਾ ਉਹਦੇ ਵਿੱਚੋਂ ਆਵਾਜ਼ ਨਹੀਂ ਆਉਂਦੀ ਸੀ। ਅੱਛਾ ਜੀ, ਤੇ ਫਿਰ ਤੁਸੀਂ ਦਰਵਾਜ਼ੇ ਤੇ ਘੰਟੀ ਕਿਉਂ ਨਹੀਂ ਲਵਾਉਂਦੇ? ਘੰਟੀ ਨਾਲ ਮੇਰੀ ਵਾਈਫ ਨੂੰ ਮਾਈਕਰੋਸਕੋਪ ਹੋ ਜਾਂਦਾ ਹੈ। ਮਾਈਕਰੋਸਕੋਪ ਨਹੀਂ ਹੁੰਦਾ, ਮਾਈਗ੍ਰੇਨ ਹੁੰਦੀ ਹੈ। ਓਹੋ, ਜਦੋਂ ਸਿਰ ਦੁਖਦਾ ਹੈ ਤਾਂ ਕੀ ਪਤਾ ਲੱਗਦਾ ਹੈ ਕਿ ਮਾਈਕਰੋਸਕੋਪ ਹੋ ਰਿਹਾ ਕਿ ਮਾਈਗ੍ਰੇਨ ਹੋ ਰਹੀ ਹੈ, ਬਸ ਸਿਰ ਫੜਦਾ ਸੀ। ਨਹੀਂ ਸਰਦਾਰ ਸਾਹਿਬ, ਮੈਨੂੰ ਲੱਗਦਾ ਗਲਤੀ ਕਰ ਗਏ ਤੁਸੀਂ, ਤੁਹਾਨੂੰ ਰਿਪੇਅਰਿੰਗ ਵਾਸਤੇ ਆਪਣਾ ਦਰਵਾਜ਼ਾ ਨਹੀਂ ਸੀ ਭੇਜਣਾ ਚਾਹੀਦਾ, ਤੁਹਾਨੂੰ ਆਪਣੀ ਵਾਈਫ ਰਿਪੇਅਰਿੰਗ ਵਾਸਤੇ ਭੇਜਣੀ ਚਾਹੀਦੀ ਸੀ। ਸਲਾਹ ਹੀ ਹੈ ਜੀ, ਤੁਸੀਂ ਮਾਫੀ ਮੰਗਣ ਆਏ ਹੋ ਕਿ ਟੈਕਨੀਕਲ ਸਲਾਹਾਂ ਦੇਣ ਆਏ ਹੋ? ਮੰਗੋ ਨਾ। ਹੁਣ ਇਹ ਖੜੇ ਖੜੇ ਹੀ ਮਾਫੀ ਮੰਗੀ ਜਾਣਗੇ, ਇਹਨਾਂ ਨੂੰ ਬੈਠਣ ਲਈ ਤਾਂ ਕਹੋ। ਮਾਫ ਕਰਨਾ ਜੀ, ਤੁਹਾਨੂੰ ਬੈਠਣ ਵਾਸਤੇ ਪੁੱਛਿਆ ਹੀ ਨਹੀਂ। ਮਾਫੀ ਇਹ ਮੰਗਣ ਆਇਆ, ਤੂੰ ਮਾਫ ਕਰੋ ਕਹੀ ਜਾਂਦੀ ਹੈ। ਚਲੋ ਜੀ ਉਧਰ ਬੈਠ ਕੇ ਮਾਫੀ ਮੰਗੋ। ਆਓ ਤੁਸੀਂ ਬਹਿ ਕੇ ਤਸੱਲੀ ਨਾਲ ਮਾਫੀ ਮੰਗਦੇ ਆ, ਤਸੱਲੀ ਨਾਲ ਆ ਜਾਓ। ਯੂ ਨੋ ਐਕਚੁਅਲੀ ਉਹਦਨ ਸਾਰੀ ਗਲਤੀ ਸਾਡੇ ਜੀਜਾ ਜੀ ਦੀ ਸੀ। ਚਲੋ ਜੀ, ਗਲਤੀ ਕਿਸੇ ਦੀ ਵੀ ਹੋਵੇ, ਤੁਸੀਂ ਗਲਤੀ ਮੰਨ ਲਈ ਹੈ, ਬਸ ਗੱਲ ਖਤਮ। ਇਹ ਤਾਂ ਭੈਣ ਜੀ ਰਿਸ਼ਤਾ ਹੀ ਇਹੋ ਜਿਹਾ, ਵਿਆਹ ਤੋਂ ਬਾਅਦ ਕੁੜੀ ਵਾਲਿਆਂ ਨੂੰ ਤਾਂ ਰੋਜ਼ ਹੀ ਮਾਫੀ ਮੰਗਣੀ ਹੀ ਪੈਂਦੀ ਹੈ। ਦੇਖੋ ਜੀ, ਇਹਨਾਂ ਨੇ ਮਾਫੀ ਮੰਗ ਲਈ, ਅਸੀਂ ਮਾਫੀ ਦੇ ਦਿੱਤੀ।
ਢਾਈ ਲੱਖ ਦੀ ਢਾਈ ਲੱਖ ਦੀ ਢਾਈ ਲੱਖ ਦੀ ਢਾਈ ਲੱਖ ਦੀ ਹੋ ਸਾਲਾ ਕੋਟੀ ਦਾ ਸਾਲਾ ਕੋਟੀ ਦਾ ਤੇ ਸਾਲੇ ਹਾਰ ਢਾਈ ਲੱਖ ਦੀ ਸਾਲਾ ਕੋਟੀ ਦਾ ਤੇ ਸਾਲੇ ਹਾਰ ਢਾਈ ਲੱਖ ਦੀ ਜਿੱਥੇ ਗਾਉਣ ਖੜ ਜੀਏ ਲੱਖ ਬੰਦਾ ਤਾਂ ਉਹੀ ਇਕੱਠਾ ਹੋ ਜਾਂਦਾ ਸਾਡੀ ਸ਼ਾਨ ਚ ਕਿੰਨੇ ਵਿਹਲੇ ਲੋਕ ਹੈ ਮੇਰਾ ਮਤਲਬ ਕਿੰਨੇ ਕਦਰਦਾਨ ਆ ਤੁਹਾਡੇ ਜਿਹੜੇ ਆਪਣਾ ਵੇਲ ਕੱਢ ਕੇ ਤੁਹਾਨੂੰ ਸੁਣਨ ਆਉਂਦੇ ਆ ਠੀਕ ਆ ਠੀਕ ਆ ਕੰਮ ਦੀ ਗੱਲ ਨੋਟ ਕਰੋ ਕੱਲ੍ਹ ਨੂੰ ਮੋਹਾਲੀ ਕਲੱਬ ਦੇ ਵਿੱਚ ਸਾਡਾ ਪ੍ਰੋਗਰਾਮ ਆ ਅਤੇ ਉੱਥੇ 4-5 ਹਜ਼ਾਰ ਬੰਦਾ ਤਾਂ ਇਕੱਠਾ ਕਰਨਾ ਸੀਟੀਆਂ 'ਤੇ ਤਾੜੀਆਂ ਮਾਰਨ ਲਈ ਉਹ ਮੈਂ ਕਿਹਾ ਜੀਜਾ ਜੀ ਤੁਹਾਡਾ ਤਾਂ ਨਾਂ ਸੁਣਦਾ ਇੰਨੇ ਬੰਦੇ ਇਕੱਠੇ ਹੋ ਜਾਂਦੇ ਆ ਮੈਨੂੰ ਬੰਦੇ ਇਕੱਠੇ ਕਰਨ ਦੀ ਕੀ ਲੋੜ ਹੈ ਉਹ ਤਾਂ ਠੀਕ ਹੈ ਪਰ ਉੱਥੇ ਹੋਰ ਵੀ ਕਈ ਛੋਟੇ ਮੋਟੇ ਕਲਾਕਾਰ ਆ ਰਹੇ ਆ ਜਿਵੇਂ ਗੁਰਦਾਸ ਮਾਨ ਦਲੇਰ ਮਹਿੰਦੀ ਹਰਭਜਨ ਮਾਨ ਵਗੈਰਾ ਵਗੈਰਾ ਪਰ ਮੈਂ ਚਾਹੁੰਦਾ ਕਿ ਐਕਸਕਲੂਸਿਵ 4-5 ਹਜ਼ਾਰ ਬੰਦਾ ਸਿਰਫ ਮੇਰੇ ਗੀਤਾਂ 'ਤੇ ਤਾੜੀਆਂ 'ਤੇ ਸੀਟੀਆਂ ਮਾਰੇ ਪਰ ਇਹਦੇ 'ਚ ਮੈਂ ਕੀ ਕਰ ਸਕਦਾ ਜੋਤੀ ਤੰਗ ਅਤੇ ਜਮਾਈ ਨੰਗ ਸਾਰੀ ਉਮਰ ਮੱਤ ਮਾਰ ਕੇ ਰੱਖ ਲੈਂਦੇ ਆ ਇਹ ਵੀ ਗੱਲ ਹੁਣ ਮੈਨੂੰ ਸਮਝਾਉਣੀ ਪਊ ਤੂੰ ਕੀ ਕਰਨਾ ਉਹ ਸੋਸ਼ਲ ਵਰਕਰ ਆ ਇੰਨੇ ਤਾਂ ਤੇਰੇ ਲਿੰਕ ਹੋਣੇ ਆ ਭੀੜ ਇਕੱਠੇ ਕਰਨ ਵਾਲੇ ਠੇਕੇਦਾਰਾਂ ਨਾਲ ਜਸਪਾਲ ਜੀ ਤੁਸੀਂ ਮੱਖਣ ਸਿੰਘ ਨੂੰ ਕਿਉਂ ਨਹੀਂ ਕੰਟੈਕਟ ਕਰਦੇ ਜਿਹੜੇ ਜਲਸੇ ਤੇ ਰੈਲੀਆਂ ਨੂੰ ਕਰਾਊਡ ਸਪਲਾਈ ਕਰਦਾ ਮੱਖਣ ਸਿੰਘ ਉਹਦੇ ਨਾਲ ਮੇਰੇ ਰਿਲੇਸ਼ਨ ਠੀਕ ਨਹੀਂ ਹੈਗੇ ਜੇ ਨਹੀਂ ਰਿਲੇਸ਼ਨ ਠੀਕ ਤੇ ਠੀਕ ਕਰੋ ਨਹੀਂ ਫਿਰ ਸਾਡੇ ਨਾਲ ਖਰਾਬ ਹੋ ਜਾਣਗੇ ਢਾਈ ਲੱਖ ਦੀ ਢਾਈ ਲੱਖ ਦੀ ਸਾਲਾ ਕੌਡੀ ਦਾ ਸਾਲਾ ਕੌਡੀ ਦਾ ਤੇ ਸਾਲੇ ਹਰ ਢਾਈ ਲੱਖ ਦੀ ਸਾਲਾ ਕੌਡੀ ਦਾ ਤੇ ਸਾਲੇ ਹਰ ਢਾਈ ਲੱਖ ਇਮੀ ਤੇਰੇ ਵਾਸਤੇ ਆਈਸਕ੍ਰੀਮ ਮੈਂ ਨਹੀਂ ਖਾਣੀ ਇਮੀ ਮੈਨੂੰ ਇੱਕ ਗੱਲ ਦੱਸ ਹੁਣ ਤੂੰ ਉਦਾਸ ਕਿਉਂ ਬੈਠੀ ਹੈ ਹੈਂ ਹੁਣ ਸਭ ਕੁਝ ਠੀਕ ਹੋ ਗਿਆ ਸਾਡੇ ਘਰ ਦੇ ਮੰਨ ਗਏ ਆ ਐਵਰੀਥਿੰਗ ਹੈਸ ਫਾਲਨ ਇਨ ਪਲੇਸ ਮੇਰੇ ਕੁਝ ਅਰਮਾਨ ਸੀਗੇ ਜਿਨ੍ਹਾਂ ਤੇ ਪਾਣੀ ਫਿਰ ਗਿਆ ਤੇਰੇ ਮਾਈਂਡ ਦੇ ਵਿੱਚ ਕੋਈ ਹੋਰ ਬੰਦਾ ਸੀ ਮੈਂ ਕਿੰਨੀਆਂ ਫਿਲਮਾਂ ਦੇਖੀਆਂ ਨੇ ਕਿਹਦੇ ਨਾਲ ਮੇਰਾ ਮਤਲਬ ਹੈ ਮੈਂ ਕਿੰਨੀਆਂ ਫਿਲਮਾਂ ਦੇਖੀਆਂ ਕਿੰਨੇ ਨੋਵਲ ਪੜ੍ਹੇ ਮੈਂ ਚਾਹੁੰਦੀ ਸੀ ਸਾਡਾ ਵਿਆਹ ਘਰੋਂ ਭੱਜ ਕੇ ਹੁੰਦਾ ਪਰ ਟਿੰਮੀ ਜੀ ਅਸੀਂ ਘਰੋਂ ਤਾਂ ਭੱਜਦੇ ਜੇ ਸਾਡੇ ਘਰਦਿਆਂ ਨੂੰ ਕੋਈ ਇਤਰਾਜ਼ ਹੁੰਦਾ ਜ਼ਰਾ ਸੋਚੋ ਮੈਂ ਕਿਸੇ ਹੋਰ ਮੁੰਡੇ ਨਾਲ ਲਾਵਾਂ ਲਈ ਬੈਠੀ ਹਾਂ ਅਤੇ ਦੂਜੀ ਲਾਂ 'ਤੇ ਤੇਰੀ ਐਂਟਰੀ ਹੁੰਦੀ ਆ ਅਤੇ ਤੂੰ ਕਹਿੰਦਾ ਠਹਿਰੋ ਇਹ ਸ਼ਾਦੀ ਨਹੀਂ ਹੋ ਸਕਦੀ ਪਰ ਮੈਨੂੰ ਇਹਦੇ ਵਿੱਚ ਹਿੰਦੀ ਬੋਲਣ ਦੀ ਕੀ ਲੋੜ ਹੈ ਕੁਛ ਡਾਇਲੋਗ ਨਾ ਹਿੰਦੀ 'ਚ ਚੰਗੇ ਲੱਗਦੇ ਨੇ ਅੱਛਾ ਫਿਰ ਤੂੰ ਮੈਨੂੰ ਆਪਣੇ ਮੋਟਰਸਾਈਕਲ 'ਤੇ ਬਿਠਾਉਣਾ ਅਤੇ ਉੱਥੇ ਭਜਾ ਕੇ ਲੈ ਜਾਣਾ ਸਾਡੇ ਇਸ਼ਕ ਦੀਆਂ ਖਬਰਾਂ ਸਾਰੇ ਸ਼ਹਿਰ 'ਚ ਫੈਲ ਜਾਂਦੀਆਂ ਨੇ ਅਖਬਾਰਾਂ 'ਚ ਰੇਡੀਓ 'ਚ ਟੀਵੀ 'ਚ ਸਾਰੀ ਦੁਨੀਆ 'ਚ ਵਾਹ ਸ਼ਾਬਾਸ਼ ਕੀ ਜ਼ਬਰਦਸਤ ਪਲਾਨ ਹੈ ਚੱਲ ਟਿਮੀ ਹੁਣੇ ਚੱਲੀਏ ਚਲੋ ਕਿੱਥੇ ਡਾਕਟਰ ਦੇ ਕਿਉਂ ਮੈਨੂੰ ਲੱਗਦਾ ਤੈਨੂੰ ਫਿਲਮੀ ਦੌਰਾ ਪੈ ਗਿਆ ਦੇਖੋ ਜੀ ਤਰਾਂ ਜੀ ਜੇ ਤੇ ਮਾਰਨੀਆਂ ਕੱਲੀਆਂ ਤਾੜੀਆਂ ਤੇ ਫਿਰ 200 ਰੁਪਏ ਬੰਦਾ ਲੱਗੂ ਤੇ ਜੇ ਨਾਲ ਸੀਟੀਆਂ ਵੀ ਮਾਰਨੀਆਂ ਤੇ ਫਿਰ 50 ਰੁਪਏ ਹੋਰ ਲਾ ਲਓ ਉਹ ਤੁਸੀਂ ਟੋਟਲ 200 ਲਓ ਨਾ ਤਾੜੀਆਂ ਸੀਟੀਆਂ ਸਭ ਵਿੱਚ ਹੀ ਬਸ ਗੱਲ ਮੁਕਾਓ ਦੇਖੋ ਜੀ ਇਹਨਾਂ ਤਾਂ ਸਾਨੂੰ ਘਰ ਵੀ ਨਹੀਂ ਮਾਰਾ ਖਾਂਦੀਆਂ ਮਹਾਰਾਜ ਘਰ ਸੀਟੀਆਂ ਮਾਰਨ ਦੀ ਕਿਹਨੂੰ ਲੋੜ ਪੈਂਦੀ ਹੈ ਬੁੜੀ ਨੂੰ ਜਾਂ ਵਾਟੀ ਨੂੰ ਵੀਰ ਜੀ ਤੁਸੀਂ ਤਾਂ ਮਖੌਲ ਕਰਦੇ ਹੋ ਮੇਰਾ ਮਤਲਬ ਸੀ ਲੇਬਰ ਬਹੁਤ ਮਹਿੰਗੀ ਪੈਂਦੀ ਹੈ ਉਹ 200 ਰੁਪਏ ਪਰ ਹੈ ਠੀਕ ਹੈ ਜਨਾਬ ਇੱਕ ਵਾਰ ਜ਼ਬਾਨ ਹੋ ਗਈ ਸੋ ਹੋ ਗਈ ਤੁਸੀਂ ਐਂ ਕਰੋ ਐਲੋ ਫੜੋ ਐਡਵਾਂਸ ਪੂਰੇ 5,000 ਰੁਪਏ ਬਸ ਸਾਡੇ ਜੀਜਾ ਜੀ ਦੇ ਸਟੇਜ 'ਤੇ ਆਉਂਦੇ ਹੀ ਇੱਕ ਵਾਰ ਤਾੜੀਆਂ ਅਤੇ ਸੀਟੀਆਂ ਨਾਲ ਬੱਲੇ ਬੱਲੇ ਕਰਾ ਦਿਓ ਬਸ ਤੁਸੀਂ ਫਿਕਰ ਨਾ ਕਰੋ ਜੀ ਸਾਡਾ ਰੋਜ਼ ਦਾ ਕੰਮ ਹੈ ਇੱਕ ਮਿੰਟ ਹੈਲੋ ਜੀ ਹਾਂ ਮੱਖਣ ਬੋਲ ਰਿਹਾ ਜੀ ਹਾਂਜੀ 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 ਮਹਾਰਾਜ ਕਿੰਨੇ ਬੰਦੇ ਚਾਹੀਦੇ ਆ ਹਾਂਜੀ 2,000 ਜੀ ਹਾਂ ਪਹੁੰਚ ਜਾਣਗੇ ਜੀ ਪਹੁੰਚ ਜਾਣਗੇ ਹਾਂਜੀ ਹਾਂਜੀ ਅੱਛਾ ਇਹ ਦੱਸੋ ਇਕੱਲੀ ਹਾਏ ਹਾਏ ਕਰਨੀ ਹੈ ਕਿ ਨਾਲ ਆਂਡੇ ਅਤੇ ਟਮਾਟਰ ਵੀ ਸੁੱਟਣੇ ਜੇ ਹਾਂਜੀ ਹਾਂ ਤੁਹਾਡੀ ਡੇਟ ਨੋਟ ਹੈ ਜੀ ਹਾਂਜੀ ਹਾਂਜੀ ਤੁਸੀਂ ਫਿਕਰ ਨਾ ਕਰੋ ਸਾਡਾ ਰੋਜ਼ ਦਾ ਕੰਮ ਹੈ ਜੀ ਕੀ ਕਰੀਏ ਕੰਮ ਹੀ ਬਹੁਤ ਲਓ ਜੀ ਇੰਤਜ਼ਾਰ ਦੀ ਕੜੀਆਂ ਖਤਮ ਹੋਈਆਂ ਤੇ ਹੁਣ ਤੁਹਾਡੇ ਸਾਹਮਣੇ ਆ ਰਹੇ ਨੇ ਪਸ਼ੂ ਗਾਇਕੀ ਦੇ ਬਾਦਸ਼ਾਹ ਡੰਗਰ ਮੇਲੇ ਦੀ ਸ਼ਾਨ ਤੇ ਜਿਨ੍ਹਾਂ ਦੀ ਮਾਰਕੀਟ ਦੇ ਵਿੱਚ ਚੱਲ ਰਹੀ ਕੈਸਟ ਕੁੱਤਿਆਂ ਤੋਂ ਬਚ ਬੱਲੀਏ ਤੇ ਲਓ ਜੀ ਪੇਸ਼ ਹੈ ਫੇਮਸ ਐਨੀਮਲ ਸਿੰਗਰ ਜਸਵਿੰਦਰ ਭੱਲਾ ਆ ਫੜ ਬਈ ਮੇਰੇ ਰੱਬ ਵਰਗੇ ਸਰੋਤਿਓ ਇਸੇ ਮਹੀਨੇ ਦੀ 20 ਤਰੀਕ ਨੂੰ
मेरी नवी एल्बम बांदर सजना दा रिलीज हो रही है जिदे विचों दो बोल तुहाडी नज़र पेश करन जा रहा इनू सांभ पतलिए नारे साडे मूंह ते नौंदरां मारे इनू सांभ पतलिए नारे साडे मूंह ते नौंदरां मारे नी बांदर सजना दा नी बांदर सजना दा नी बांदर सजना जनाब असं दोवें हाथ जोड़ के माफ़ी मांगते हैं गलती हो गई वो जनाब तुम पला साहब का सारा शो फ्लॉप कराता साड़ी बेइज्जती करा के रखती है वो जनाब की करिए काम का रश ही इन्ना मत मारी हुई है गलती नाल एजिटेशन ते नारेबाजी करने वाला क्राउड तुहाडे फंक्शन ते भेजा गया साडे जीजा जी ने अजे गाना भी नहीं शुरू किया अंडे ते टमाटर पै गए मतलब साड़ी तो इज्जत मिट्टी च मिल गई ना वो जनाब अजे तुम उन्होंने सोचो स्कूल बोर्ड के चेयरमैन से अंडे टमाटर सुटने लिए सानू हायर किया ते उत्थे सीटियां ते ताड़ियां मारदे वापस आ रहे होने हैं की मतलब होया एक तो पैसा का नुकसान हो गया उत्तो बेइज्जती कराती शट अप ओ की होया भैन तू समान लैके किदां आ गई अचानक शो तो बाद तुहाडे जीजा जी ने सारा गुस्सा मेरे ते कट दिता ओ पल्ला साहब ने सिर्फ गुस्सा ही कटिया कि तैनू भी घरों कटता मैनू भी घरों कट दिता ओहो मिठाई खाओ हरप्रीत ते टिमी दा रिश्ता पक्का तैनूं तां पता ही है डॉक्टर ने मैनूं मिठाई मना कीती ते जदों तुसीं चार चार अंब ते दुद्ध विच जलेबी पा के खांदे हो उदों नहीं तुहानूं डॉक्टर याद आंदे वी इदां दी मिठाई खाण दा की फायदा जे इहना मूंह ही कौड़ा हो जाए ऐवें उंतरियां गल्लां ना करो 23 तरीक दा ठाका पक्का होया तुसीं बस एक वधिया जिहा कुर्ता पजामा सवा लो मेरे सामने मुल्क दे होर बड़े वड्डे मसले है मेरे को फजूल दी रस्मां दा टाइम नहीं है And I'm glad to inform you that you are suspended with immediate effect. Good morning, sir. Hey, Kulle Shah, apne chacha ji. Tenu nazar nahi aa raha ki main dictation de raha? Bahar baitho. Chacha ji nu naal le jao. Sir, ek Kulle Shah publisher. Oh, tuhadi kitab chapange na? Tenu nazar nahi aa raha ki publisher aaya? Dictation baad ch vi lai ja sakdi hai. Bahar baitho. Yes, sir. तीन कप चाह कैसे हो जाते हो यस सर ना पेश कर भी एक खाली चाह लो जरा लेके साड़ गया पैदा बैठो बैठो आ तुसी उधर आओ तुस उधर बैठो जा इन बारे तुसी कह रहे थे कि बड़े मशहूर पब्लिशर ने बहुत किताबां छापियां इन्होंने पर मैं तो कोई जंतरियां छापने वाले लग रहे हैं सादी ज्यादा महारत ते हड़तालां दे पोस्टर छापन दिए ਹੜਤਾਲਾਂ ਦੇ ਪੋਸਟਰ ਪਿਛਲੇ ਮਹੀਨੇ ਤੁਹਾਡੇ ਮਹਿਕਮੇ 'ਚ ਹੜਤਾਲ ਹੋਈ ਸੀ ਨਾ ਯੂਨੀਅਨ ਨੇ ਤੁਹਾਡੇ ਪੋਸਟਰ 'ਚ ਪਾਏ ਸੀ ਐਸ ਐਸ ਸਿੱਧੂ ਹਾਏ ਹਾਏ ਇਹ ਸਾਡੀ ਪ੍ਰੈਸ ਤੋਂ ਛਪੇ ਸੀ ਚਾਚਾ ਜੀ ਤੁਸੀਂ ਕਿਤਾਬਾਂ ਦੀ ਗੱਲ ਕਰੋ ਪੋਸਟਰ ਤਾਂ ਇਹਨਾਂ ਦੇ ਖਿਲਾਫ਼ ਛਪਦੇ ਹੀ ਰਹਿੰਦੇ ਦਰਅਸਲ ਅਸੀਂ ਮਸ਼ਹੂਰ ਮਸ਼ਹੂਰ ਕਵੀਆਂ ਦੀਆਂ ਕਵਿਤਾਵਾਂ ਹੀ ਛਾਪਦੇ ਹਾਂ ਓਹੋ ਕੀ ਗੱਲ ਕੀਤੀ ਚਾਚਾ ਜੀ ਜਦੋਂ ਤੁਸੀਂ ਇਹਨਾਂ ਦੀ ਕਿਤਾਬ ਛਾਪ ਦਿਓਗੇ ਤੇ ਮਸ਼ਹੂਰ ਤਾਂ ਆਪੇ ਹੋ ਜਾਣਗੇ ਨਾ ਇਹ ਵੀ ਠੀਕ ਹੈ ਇੱਕ ਮੁਖੜਾ ਸ਼ੇਅਰ ਕਰ ਰਹੇ ਹਾਂ ਤੁਹਾਡੇ ਨਾਲ ਜਾਂ ਸ਼ੇਅਰ ਕਹੋ ਜਾਂ ਮੁਖੜਾ ਕਹੋ ਆਈ ਮੀਨ ਇੱਕ ਮੁਖੜਾ ਸਾਂਝਾ ਕਰ ਰਹੇ ਮੁਖੜਾ ਸੁਣਾ ਰਹੇ ਹਾਂ ਤੁਹਾਨੂੰ ਫਾਈਲ ਕਾਗਜ਼ਾਂ ਨੂੰ ਕਹਿ ਰਹੀ ਹੈ ਮੰਗਤ ਰਾਏ ਜੀ ਤੁਸੀਂ ਵੀ ਸੁਣਨਾ ਜ਼ਰਾ ਸੁਣਨ ਵਾਲੀ ਚੀਜ਼ ਹੈ ਮੈਂ ਕਦੋਂ ਦੀ ਅਣਜਾਣ ਫਾਈਲਾਂ ਦੇ ਥੱਲੇ ਲੁਕੀ ਬੈਠੀ ਹਾਂ ਮੈਂ ਕਦੋਂ ਦੀ ਅਣਜਾਣ ਫਾਈਲਾਂ ਦੇ ਥੱਲੇ ਲੁਕੀ ਬੈਠੀ ਹਾਂ ਸਰਕਾਰੀ ਫੈਸਲਿਆਂ ਦੇ ਵਾਂਗੂ ਰੁਕੀ ਬੈਠੀ ਹਾਂ ਕਿਆ ਬਾਤ ਹੈ ਸਰ ਕਿਆ ਸ਼ੇਰ ਹੈ ਕਿਆ ਬਾਤ ਤੁਸੀਂ ਵੀ ਦੱਸ ਦਿਓ ਜੀ ਕੀ ਸੋਚ ਰਹੇ ਹੋ ਮੈਂ ਸੋਚ ਰਿਹਾ ਇਹ ਤੁਹਾਡੀ ਸਰਕਾਰੀ ਪੋਇਟਰੀ ਨਾਲ ਮੇਰੀ ਪ੍ਰਿੰਟਿੰਗ ਪ੍ਰੈਸ ਹੀ ਨਾ ਖਰਾਬ ਹੋ ਜਾਏ ਕੀ ਗੱਲ ਪੇ ਕਰਦੇ ਹੋ ਚਾਚਾ ਜੀ ਹੈ ਇਹ ਤਾਂ ਐਡੇ ਵੱਡੇ ਅਫਸਰ ਨੇ ਇਹਨਾਂ ਦੀ ਕਵਿਤਾਵਾਂ ਨਾਲ ਤੇ ਮਸ਼ੀਨਾਂ ਦੀ ਐਕਸਾਈਜ਼ ਵੀ ਮਾਫ਼ ਹੋ ਜਾਂਦੀ ਹੈ ਐਕਸਾਈਜ਼ ਵਾਹ ਵਾਹ ਬਹੁਤ ਖੂਬ ਇੱਕ ਵਾਰੀ ਦੁਬਾਰਾ ਕਹੋ ਜੀ ਲਓ ਜੀ ਕਵੀ ਕਹਿੰਦਾ ਹੈ ਕਿਹੜਾ ਕਵੀ ਕਹਿੰਦਾ ਮੈਂ ਕਹਿੰਦਾ ਜੀ ਫਿਰ ਆਪਣਾ ਨਾਂ ਲਵੋ ਨਾ ਜੇ ਕਿਸੇ ਹੋਰ ਦਾ ਨਾਂ ਛਪ ਗਿਆ ਤੇ ਮਿਹਨਤ ਸਾਰੀ ਬਰਬਾਦ ਹੋ ਜਾਏਗੀ ਮੈਂ ਕਹਿੰਦਾ ਜੀ ਕਈ ਸਾਲਾਂ ਤੋਂ ਅਣਜਾਣ ਫਾਈਲਾਂ ਦੇ ਥੱਲੇ ਮੈਂ ਲੁਕੀ ਬੈਠੀ ਹਾਂ ਕਿਸ ਚੂਹੀ ਦੀ ਗੱਲ ਕਰ ਰਹੇ ਹੋ ਚੂਹੀ ਦੀ ਗੱਲ ਨਹੀਂ ਕਰ ਰਿਹਾ ਜੀ ਚੰਗੀ ਤਰ੍ਹਾਂ ਸੁਣੋ
ਕਈ ਸਾਲਾਂ ਤੋਂ ਅਣਜਾਣ ਫਾਈਲਾਂ ਦੇ ਥੱਲੇ ਮੈਂ ਲੁਕੀ ਬੈਠੀ ਹਾਂ। ਸਰ ਇਹਨਾਂ ਫਾਈਲਾਂ ਦੇ ਵਿੱਚ ਮੇਰੀ ਵੀ ਫਾਈਲ ਸ਼ਾਇਦ ਹੋਵੇ, ਮੈਨੂੰ ਬਹਾਲ ਕਰ ਦਿਓ ਛੇਤੀ ਪਲੀਜ਼। ਆਈ ਐਮ ਟ੍ਰਾਇੰਗ ਫੋਰ ਦੈਟ, ਮੈਂ ਤੁਹਾਡਾ ਕੇਸ ਥੱਲੇ ਮੰਗਵਾਇਆ ਔਰ ਹੋਪਫੁਲੀ ਤੁਹਾਡੀ ਬਹਾਲੀ ਹੋ ਜਾਏਗੀ। ਸਰ ਜੀਜਾ ਜੀ ਨੂੰ ਕਹਿਣ ਦੀ ਲੋੜ ਤਾਂ ਨਹੀਂ, ਉਹ ਆਪਣੇ ਬੰਦੇ ਨੇ। ਨੋ ਨੋ, ਹੁਣ ਤੁਸੀਂ ਅਗਲੇ ਹਫ਼ਤੇ ਕੁੱਲੇ ਸ਼ਾਹ ਜੀ ਨੂੰ ਲੈ ਕੇ ਤਾਂ ਆਉਣਾ ਹੀ ਹੈ, ਨਾਲੇ ਹੁਣ ਤਾਂ ਸਾਡੀ ਸਾਥਿਕ ਸਾਂਝ ਹੋ ਗਈ ਹੈ। ਜੀਜਾ ਜੀ, ਟਿੰਮੀ ਦੇ ਵਿਆਹ ਦੇ ਕਾਰਡ ਲਾਲ ਰੰਗ ਦੇ ਛਪਵਾਈਏ ਕਿ ਹਰੇ ਰੰਗ ਦੇ? ਵੀ ਕਾਰਡ ਛਪਵਾਉਣੇ ਜਾਂ ਰੇਲਵੇ ਦੀਆਂ ਝੰਡੀਆਂ, ਨਾਲ ਮੈਨੂੰ ਕੀ, ਜਿੱਦਾਂ ਦੇ ਮਰਜ਼ੀ ਛਪਾਓ। ਕਿੱਦਾਂ ਦੀ ਗੱਲਾਂ ਕਰਦੇ ਜੀਜਾ ਜੀ, ਤੁਹਾਡੀ ਰਜ਼ਾਮੰਦੀ ਤੋਂ ਬਗੈਰ ਟਿੰਮੀ ਦਾ ਵਿਆਹ ਹੋ ਸਕਦਾ? ਲੈ, ਜਿਹੜਾ ਰਿਸ਼ਤਾ ਤੁਸੀਂ ਪੱਕਾ ਕੀਤਾ ਉਹ ਮੇਰੇ ਤੋਂ ਪੁੱਛ ਕੇ ਕੀਤਾ? ਜਿਸ ਦਿਨ ਮੁੰਡੇ ਵਾਲੇ ਆਏ ਸੀਗੇ ਤੁਹਾਨੂੰ ਕਿੰਨੀ ਇੱਜ਼ਤ ਨਾਲ ਵਿੱਚ ਬਿਠਾਇਆ ਸੀਗਾ, ਤੇ ਤੁਸੀਂ ਮੁੰਡੇ ਦੇ ਪਿਓ ਨਾਲ ਹੀ ਲੜ ਪਏ। ਚਲੋ ਜੀ, ਸਾਰਾ ਕਸੂਰ ਮੇਰਾ, ਮੈਂ ਹੱਥ ਜੋੜ ਕੇ ਮਾਫੀ ਮੰਗ ਲੈਣਾ, ਪਰ ਇੱਕ ਗੱਲ ਪੱਕੀ ਹੈ, ਜੇ ਟਿੰਮੀ ਦਾ ਵਿਆਹ ਉਸ ਲਾਟਰੀ ਮਾਸਟਰ ਦੇ ਮੁੰਡੇ ਨਾਲ ਕੀਤਾ ਤਾਂ ਮੈਂ ਵਿਆਹ ਅਟੈਂਡ ਨਹੀਂ ਕਰਨਾ। ਨਵੇਂ ਪ੍ਰਾਹੁਣੇ ਦਾ ਤੇ ਅਜੇ ਪਤਾ ਨਹੀਂ, ਉਸ ਪਿੱਛੇ ਅਸੀਂ ਪੁਰਾਣੇ ਜਵਾਈ ਨੂੰ ਥੋੜੀ ਨਾਰਾਜ਼ ਕਰ ਲੈਣਾ। ਛਿੰਦੀ ਪੁੱਤਰ, ਤੂੰ ਫਿਕਰ ਨਾ ਕਰ, ਤੇਰੀ ਖੁਸ਼ੀ ਦਾ ਸਾਨੂੰ ਪੂਰਾ ਖਿਆਲ ਹੈ। ਟਿੰਮੀ ਦਾ ਰਿਸ਼ਤਾ ਬਸ ਕੈਂਸਲ ਹੀ ਸਮਝੋ ਤੁਸੀਂ। ਹੁਣ ਅਸੀਂ ਭਜਨ ਸਿੰਘ ਨੂੰ ਕੀ ਮੂੰਹ ਖਾਵਾਂਗੇ? ਤੁਸੀਂ ਭਜਨ ਸਿੰਘ ਨੂੰ ਹੀ ਆਪਣਾ ਮੂੰਹ ਦਿਖਾਓ, ਮੇਰਾ ਕੀ ਹੈ ਜੀ, ਮੈਂ ਤਾਂ ਵੈਸੇ ਤੁਹਾਡੇ ਲੋਕਾਂ ਦਾ ਮੂੰਹ ਦੇਖਣਾ ਹੀ ਨਹੀਂ ਚਾਹੁੰਦਾ। ਹਾਏ ਹਾਏ ਵਿਚਾਰੀ ਟਿੰਮੀ, ਉਹਦਾ ਤਾਂ ਦਿਲ ਟੁੱਟ ਜਾਏਗਾ। ਟਿੰਮੀ ਬੱਚੀ ਹੈ, ਉਹਨੂੰ ਮੈਂ ਆਪ ਸਮਝਾ ਲਾਂਗਾ, ਉਹਨੂੰ ਮੁੰਡਿਆਂ ਦਾ ਘੱਟ, ਮੁੰਡੇ ਜਿੰਨੇ ਕਹੇ। ਬਸ ਕਰੋ, ਇੱਕੋ ਹੀ ਮੁੰਡਾ ਚਾਹੀਦਾ ਹੁੰਦਾ। ਇਹ ਮੁੰਡੇ ਵਾਲੇ ਨੇ ਜਿਹੜੀ ਟਿੰਮੀ ਨੂੰ ਰਿੰਗ ਪਾਈ ਹੈ ਉਹ ਕਿੱਦਾਂ ਵਾਪਸ ਕਰਨੀ ਹੈ? ਬਾਈ ਪੋਸਟ ਵਾਪਸ ਕਰੋ ਜੀ, ਐਡਾ ਵੱਡਾ ਅਫਸਰ ਅਗਰ ਆਪ ਉੱਥੇ ਜਾਏਗਾ ਲੋਕਾਂ ਨੇ ਕਹਿਣਾ ਪਤਾ ਨਹੀਂ ਲਾਟਰੀ ਪਾਉਣ ਆ ਗਿਆ। ਨਹੀਂ ਪੁੱਤਰ ਜੀ, ਇਸ ਤਰ੍ਹਾਂ ਨਾ ਕਰੋ, ਉਹਨਾਂ ਦਾ ਸਗਨ ਅਤੇ ਅੰਗੂਠੀ ਆਪ ਜਾ ਕੇ ਇੱਜ਼ਤ ਨਾਲ ਵਾਪਸ ਕਰਕੇ ਆਓ। ਉਹ ਤਾਂ ਇੱਜ਼ਤ ਵਾਲੇ ਕੰਮ ਤੁਸੀਂ ਮੇਰੇ 'ਤੇ ਛੱਡੋ ਨਾ। ਹਾਂ, ਕੋਈ ਬੇਇੱਜ਼ਤੀ ਵਾਲਾ ਕੰਮ ਹੁੰਦਾ ਤਾਂ ਮੇਰੇ ਕੋਲ ਕਰਵਾਉਂਦੇ ਨਾ ਤੁਸੀਂ। ਹੈਲੋ ਬਈ। ਹੈਲੋ ਲਾਟਰੀ ਮਾਸਟਰ, ਕੀ ਗੱਲ ਕਰ ਰਹੇ ਹੋ ਤੁਸੀਂ? ਯਾਰ ਮੈਨੂੰ ਗੱਲ ਤਾਂ ਕਰ ਲੈਣ ਦਿਓ। ਤੁਸੀਂ ਕੌਣ? ਮੈਂ ਸੋਸ਼ਲ ਵਰਕਰ ਜਸਪਾਲ ਭੱਟੀ ਬੋਲ ਰਿਹਾ। ਸਤਿ ਸ਼੍ਰੀ ਅਕਾਲ ਜੀ। ਬਈ ਸਤਿ ਸ਼੍ਰੀ ਅਕਾਲ ਤਾਂ ਠੀਕ ਹੈ, ਜਿਹੜੀ ਤੁਸੀਂ ਸਾਡੀ ਟਿੰਮੀ ਨੂੰ ਡਾਇਮੰਡ ਦੀ ਰਿੰਗ ਪਾਈ ਹੈ ਨਾ, ਉਹ ਜਰਾ ਵਾਪਸ ਮੰਗਾ ਲਿਓ। ਕੀ ਗੱਲ, ਡਾਇਮੰਡ ਪਸੰਦ ਨਹੀਂ ਹੈ? ਨਹੀਂ, ਡਾਇਮੰਡ ਤਾਂ ਪਸੰਦ ਹੈ, ਪਰ ਤੁਹਾਡਾ ਮੁੰਡਾ ਪਸੰਦ ਨਹੀਂ ਹੈਗਾ। ਮੁੰਡਾ ਕਿਹਨੂੰ ਪਸੰਦ ਨਹੀਂ ਆਇਆ? ਤੁਹਾਨੂੰ? ਨਾ, ਮੈਨੂੰ ਤਾਂ ਪਸੰਦ ਹੈ, ਪਬਲਿਕ ਨੂੰ ਪਸੰਦ ਨਹੀਂ ਹੈਗਾ, ਅਤੇ ਪਬਲਿਕ ਡਿਮਾਂਡ 'ਤੇ ਇਹ ਰਿਸ਼ਤਾ ਕੈਂਸਲ ਹੈ। ਦੇਖੋ ਭਾਈ ਸਾਹਿਬ, ਇੱਕ ਮਿੰਟ ਗੱਲ ਸੁਣੋ, ਉਹ ਮੇਰੀ ਸਿੱਧੂ ਸਾਹਿਬ ਨਾਲ ਗੱਲ ਕਰਾਇਓ। ਹਾਂਜੀ, ਤੁਸੀਂ ਆਪਣੀ ਤਸੱਲੀ ਵਾਸਤੇ ਸਿੱਧੂ ਸਾਹਿਬ ਨਾਲ ਵੀ ਗੱਲ ਕਰ ਲਓ। ਆ ਲਓ ਜੀ। ਹਾਂਜੀ ਭਜਨ ਸਿੰਘ ਜੀ। ਹਾਂਜੀ, ਬਸ ਇਹ ਸਮਝ ਲਓ ਕਿ ਮੇਰੀ ਵੀ ਕੋਈ ਮਜਬੂਰੀ ਹੈ ਜੀ। ਮਜਬੂਰੀ ਵਾਲੀ ਕੋਈ ਗੱਲ ਨਹੀਂ ਹੈਗੀ, ਮੈਂ ਤੁਹਾਨੂੰ ਫੋਰਸ ਨਹੀਂ ਕਰ ਰਿਹਾ। ਬਸ ਭਜਨ ਸਿੰਘ ਜੀ, ਤੁਸੀਂ ਸਮਝੋ ਕਿ ਰਿਸ਼ਤਾ ਨਹੀਂ ਹੋ ਸਕਦਾ ਜੀ, ਬਸ ਗੱਲ ਨੂੰ ਇੱਥੇ ਖਤਮ ਸਮਝੋ। ਸਤਿ ਸ਼੍ਰੀ ਅਕਾਲ ਜੀ। ਲਓ ਜੀਜਾ ਜੀ, ਹੁਣ ਖੁਸ਼ ਹੋ? ਮੈਂ ਤਾਂ ਪਹਿਲਾਂ ਹੀ ਖੁਸ਼ ਹਾਂ, ਤੁਸੀਂ ਖੁਸ਼ ਹੋ ਨਾ? ਤੁਹਾਡੀ ਖੁਸ਼ੀ 'ਚ ਹੀ ਸਾਡੀ ਖੁਸ਼ੀ ਹੈ ਪੁੱਤਰ ਜੀ। ਚਲੋ, ਇਸ ਖੁਸ਼ੀ ਦੇ ਮੌਕੇ 'ਤੇ ਮੈਨੂੰ ਇੱਕ ਛੋਟਾ ਜਿਹਾ ਕੰਮ ਯਾਦ ਆ ਗਿਆ ਸਿੱਧੂ ਸਾਹਿਬ। ਉਹ ਤੁਸੀਂ ਸਿੰਗਲਾ ਪੇਪਰ ਮਿਲ ਵਾਲਿਆਂ ਦੇ ਰੇਡ ਮਾਰੀ ਸੀ, 5 ਲੱਖ ਦਾ ਉਹਨਾਂ ਨੂੰ ਫਾਈਨ ਕਰਤਾ ਸੀਗਾ, ਉਹ ਆਪਣੇ ਮਿੱਤਰ ਹੈ, ਅਗਰ ਉਹ ਫਾਈਨ ਮਾਫ ਹੋ ਜਾਂਦਾ ਤਾਂ। ਬਸ ਕਰਿਆ ਕਰੋ ਭੱਟੀ ਸਾਹਿਬ, ਬਸ ਕਰਿਆ ਕਰੋ, ਇਹ ਦਫ਼ਤਰ ਦੀਆਂ ਗੱਲਾਂ ਦਫ਼ਤਰ ਜੀ ਕਰਿਆ ਕਰੋ ਜੀਜਾ ਜੀ। ਅਸੀਂ ਤਾਂ ਭੈਣ ਦੇ ਕੇ ਪਛਤਾਏ। ਹੈਲੋ ਮਾਈ ਡਾਰਲਿੰਗ, ਬਸ ਤੇਰੀ ਯਾਦ ਮੈਂ ਆਹੇ ਭਰਤਾ ਹੂੰ, ਸਵੇਰ ਸ਼ਾਮ ਸਵਿਮਿੰਗ ਕਰਤਾ ਹੂੰ। ਹੋਰ ਦੱਸੋ, ਕਿਸ ਤਰ੍ਹਾਂ ਯਾਦ ਕੀਤਾ? ਤੁਸੀਂ ਕਿੱਥੇ ਹੋ? ਇਸ ਵੇਲੇ ਮੈਂ ਪੂਲ ਦੇ ਵਿੱਚ ਪਾਣੀ ਹੋ ਰਿਹਾ। ਤੁਹਾਨੂੰ ਖੁਸ਼ਖਬਰੀ ਦੱਸਾਂ? ਹਾਂ ਦੱਸ। ਸਾਡੇ ਘਰਦਿਆਂ ਨੇ ਸਾਡਾ ਰਸਮੀ ਰਿਸ਼ਤਾ ਤੋੜਤਾ। ਕੀ? ਮੇਰੇ ਘਰਦਿਆਂ ਨੇ ਡੈਡ ਤੇ ਜੀਜਾ ਜੀ ਦੇ ਕਹਿਣ ਤੇ ਤੁਹਾਨੂੰ ਨਾ ਕਰ ਦਿੱਤੀ ਆ। ਟਿੰਮੀ, ਇਹ ਕੀ ਮਜ਼ਾਕ ਹੈ? ਉਹ ਇਹ ਮਜ਼ਾਕ ਨਹੀਂ, ਹਕੀਕਤ ਹੈ। ਹੈਰੀ, ਆ ਸਾਨੂੰ ਬਗਾਵਤ ਦਾ ਬਹੁਤ ਵਧੀਆ ਮੌਕਾ ਮਿਲਿਆ। ਤੂੰ ਐਂ ਕਰ, ਅੱਜ ਘਰ ਆ ਤੇ ਮੈਨੂੰ ਪੁਜਾ ਕੇ ਲੈ ਜਾ। ਟਿੰਮੀ ਦੇਖ, ਇਸ ਵੇਲੇ ਮੇਰੀਆਂ ਹੱਡੀਆਂ 'ਚ ਦਰਦ ਹੋ ਰਿਹਾ, ਇਹ ਭੱਜਣ ਵਾਲਾ ਸਿਲਸਿਲਾ 2-3 ਦਿਨ ਬਾਅਦ ਨਹੀਂ ਹੋ ਸਕਦਾ। ਮੇਰੀ ਗੱਲ ਧਿਆਨ ਨਾਲ ਸੁਣ ਲੈ, 11 ਵਜੇ ਮੈਂ ਪਿਛਲੀ ਖਿੜਕੀ ਤੋਂ ਨਿਕਲ ਕੇ ਦੀਵਾਰ ਟੱਪਾਂਗੀ ਤੇ ਤੂੰ ਕਾਰ ਲੈ ਕੇ ਬਾਹਰ ਆ ਜਾਈ, ਠੀਕ ਹੈ? ਟਿੰਮੀ ਦੇਖ, ਡੈਡ ਨਾਲ ਗੱਲ ਕਰ ਲਈਏ, ਕੀ ਪਤਾ ਸਾਰਾ ਪੰਗਾ ਵੈਸੇ ਹੀ ਸੋਲਵ ਹੋ ਜਾਵੇ। ਇਹ ਸਾਡੀ ਮੁਹੱਬਤ ਦਾ ਇਮਤਿਹਾਨ ਹੈ। ਇੱਕ ਤਾਂ ਮੈਂ ਇਮਤਿਹਾਨ ਦੇ ਕੇ ਪਾਗਲ ਹੋ ਗਿਆ, ਪਹਿਲਾਂ MBBS ਦੇ ਇਮਤਿਹਾਨ ਦਿੱਤੇ, ਫਿਰ IAS ਦੇ, ਹੁਣ ਮੁਹੱਬਤ ਦੇ। ਹਾਏ ਓ ਰੱਬਾ। ਤੂੰ ਅੱਧੀ ਰਾਤ ਨੂੰ ਕਿਉਂ ਜਾ?
ਘਰੋਂ ਬਾਹਰ ਭੱਜ ਰਿਹਾ। ਵੈਰੀ ਗੁੱਡ, ਮੈਂ ਵੀ ਘਰੋਂ ਬਾਹਰ ਭੱਜ ਰਹੀ ਹਾਂ। ਪਹਿਲਾਂ ਫੜ ਮੇਰਾ ਬੈਗ। ਪਰ ਮੈਂ ਤੁਹਾਡੇ ਨਾਲ ਨਹੀਂ ਜਾ ਸਕਦਾ, ਮੈਂ ਤਾਂ ਫੂਲਵਤੀ ਨਾਲ ਭੱਜਣ ਦੀ ਸਕੀਮ ਬਣਾਈ ਹੈ। ਓਹੋ, ਮੇਰਾ ਮਤਲਬ ਹੈ ਬਾਹਰ ਤੱਕ ਤਾਂ ਇਕੱਠੇ ਜਾ ਸਕਦੇ ਹੋ ਨਾ। ਚੱਲ ਫੜ, ਹੌਲੀ ਹੌਲੀ ਆਈ, ਸ਼ੋਰ ਨਾ ਕਰੀ। ਹੈਲੋ ਹੈਰੀ, ਤੂੰ ਕਿੱਥੇ ਆ? ਮੈਂ ਸੜਕ ਤੇ ਖੜੀ ਆ। ਉਹ ਮੇਰੀ ਗੱਡੀ ਮੰਦਰ ਦੇ ਸਾਹਮਣੇ ਪੰਕਚਰ ਹੋ ਗਈ ਆ, ਮੈਂ 15 ਮਿੰਟ ਦੇ ਅੰਦਰ ਅੰਦਰ ਤੇਰੇ ਕੋਲ ਪਹੁੰਚਿਆ। ਹੈਰੀ, ਤੇ ਸੜਕ ਤੇ ਖੜਨਾ ਬਹੁਤ ਖਤਰਨਾਕ ਹੈ, ਜੇ ਘਰਦਿਆਂ ਨੂੰ ਪਤਾ ਲੱਗ ਗਿਆ ਤੇ ਮੁਸੀਬਤ ਹੋ ਜਾਊਗੀ। ਤੇ ਫਿਰ ਕੀ ਹੋਇਆ, ਦੁਬਾਰਾ ਘਰ ਦੇ ਅੰਦਰ ਚਲੀ ਜਾ, ਅੱਧੇ ਘੰਟੇ ਬਾਅਦ ਬਾਹਰ ਆ ਜਾਈ। ਨਹੀਂ ਨਹੀਂ ਨਹੀਂ, ਤੂੰ ਮੰਦਰ ਲੱਗੇ ਖੜ, ਮੈਂ ਉੱਥੇ ਪਹੁੰਚਦੀ ਹਾਂ, ਠੀਕ ਹੈ? ਪਰ ਆਪਾਂ ਜਾਵਾਂਗੇ ਕਿੱਦਾਂ? ਆਪਣੇ ਡੈਡੀ ਦੀ ਗੱਡੀ ਮੰਗ ਲਓ। ਸ਼ਟ ਅਪ, ਕਮਾਲ ਹੈ, ਤੁਹਾਨੂੰ ਕਿਵੇਂ ਪਤਾ? ਸਾਨੂੰ ਕੀ ਨਹੀਂ ਪਤਾ ਜੀ, ਉਸ ਮੰਦਿਰ ਚ ਬਥੇਰੇ ਜੋੜੇ ਭੱਜ ਕੇ ਵਿਆਹ ਕਰਾਉਂਦੇ ਆ। ਮੇਰਾ ਵਿਆਹ ਵੀ ਭੱਜ ਕੇ ਹੋਇਆ ਉਸੇ ਮੰਦਿਰ ਚ। ਤੂੰ ਗੱਲਾਂ ਹੀ ਕਰਦਾ ਰਹੀ ਆ ਕਿ ਸਾਨੂੰ ਬਿਠਾਏਗਾ ਵੀ? ਹਾਂਜੀ ਹਾਂਜੀ, ਬੈਠੋ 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 ਜੀ ਬੈਠੋ, ਆਜੋ ਜੀ ਆਜੋ। ਓ ਇੱਕ ਮਿੰਟ, ਵੈਸੇ ਮੈਡਮ ਪੁੱਛਣਾ ਤਾਂ ਨਹੀਂ ਚਾਹੀਦਾ, ਇਹ ਨਮੂਨਾ ਕੌਣ ਹੈ? ਮੇਰਾ ਮਤਲਬ ਭਾਈ ਸਾਹਿਬ ਕੌਣ ਨੇ? ਅਸੀਂ ਇਹਨਾਂ ਦੇ ਨੌਕਰ ਹੁੰਦੇ ਹਾਂ। ਕੀ ਨੌਕਰ? ਤੁਸੀਂ ਇੱਕ ਨੌਕਰ ਨਾਲ ਵਿਆਹ ਕਰਾਉਣ ਲੱਗੇ? ਕੀ ਕਿਹਾ? ਮੇਰਾ ਮਤਲਬ ਹੈ ਜੀ, ਵਿਆਹ ਤੋਂ ਬਾਅਦ ਸਾਰੇ ਨੌਕਰ ਹੀ ਬਣ ਜਾਂਦੇ ਆ ਨਾ, ਮੈਂ ਤਾਂ ਵੈਸੇ ਹੀ ਪੁੱਛ ਰਿਹਾ ਸੀ। ਚਲੋ ਮੰਦਿਰ ਚੱਲੀਏ ਜੀ, ਆਓ। ਮੈਂ ਕਹਿੰਦੀ ਜਲਦੀ ਉੱਠੋ, ਟਿੰਮੀ ਕਰੋ ਨੱਸ ਗਈ ਹੈ। ਮੈਡਮ ਤੁਸੀਂ ਇਸ ਪੀਏ ਨੂੰ ਨੋਟ ਕਰਾ ਦਿਓ, ਫਾਈਲ ਫਾਰਵਰਡ ਕਰ ਦਿਆਂਗੇ, ਕੁਝ ਪਤਾ ਲੱਗੇਗਾ ਲੈਟਰ ਪਾ ਦਿਆਂਗੇ ਤੁਹਾਨੂੰ। ਮੈਂ ਕਿਹਾ ਉੱਠੋ, ਟਿੰਮੀ ਕਰੋ, ਭੱਜ ਗਈ ਹੈ, ਕਿਸੇ ਨਾਲ ਦੌੜ ਗਈ ਹੈ। ਕੀ ਗੱਲ ਕਰ ਰਹੇ ਹੋ ਤੁਸੀਂ? ਹੈ ਕਿੱਦਾਂ ਦੌੜ ਸਕਦੀ ਹੈ? ਤੁਸੀਂ ਚੰਗੀ ਤਰ੍ਹਾਂ ਸਾਰੇ ਕਮਰੇ ਚੈੱਕ ਕਰੋ, ਬਾਹਰ ਮੈਂ ਲੌਂਜ 'ਚ ਚੈੱਕ ਕਰਕੇ ਆਉਂਦਾ, ਕਿਤੇ ਕੁੱਤੇ ਨੂੰ ਕੰਘੀ ਨਾ ਕਰਦੀ ਹੋਵੇ, ਬੜੇ ਕੁੱਤੇ ਕੁੱਤੇ ਕੰਮ ਕਰਦੀ ਹੈ ਕੁੜੀ, ਇਹ ਟਿੰਮੀ ਹੈ। ਹਾਏ ਰੱਬਾ, ਇਹ ਪਿਓ ਵੀ ਡਿਫਰੈਂਟ ਹੈ। ਮੈਂ ਕਿਹਾ ਸੁਣੋ, ਰਾਮ ਰਾਮ ਬਾਬੂ ਜੀ। ਰਾਮ ਰਾਮ, ਰਾਮ ਰਾਮ। ਇਹ ਬਾਬੂ ਜੀ, ਤੁਮਨੇ ਹਮਕੋ ਪਹਿਚਾਨਾ ਨਹੀਂ? ਓ ਮਾਰੇ ਗਏ, ਸਿੱਧੂ ਸਾਹਿਬ ਦੀ ਨੌਕਰਾਨੀ, ਮਾਰੇ ਗਏ, ਮਾਰੇ ਗਏ। ਜੇ ਇਹਨੂੰ ਮੇਰੇ ਤੇ ਟਿੰਮੀ ਬਾਰੇ ਪਤਾ ਲੱਗ ਗਿਆ, ਕਿਤੇ ਪ੍ਰੋਬਲਮ ਹੀ ਨਾ ਖੜੀ ਹੋ ਜਾਵੇ, ਇਹ ਨਾ ਹੋਵੇ ਭੱਜਣ ਤੋਂ ਪਹਿਲੇ ਫਸ ਜਾਈਏ। ਕੀ ਕਰਾਂ ਕੀ ਕਰਾਂ? ਹਾਂ, ਟਿੰਮੀ ਨੂੰ ਫੋਨ ਕਰਦਾ। ਹੈਲੋ ਹੈਲੋ ਹੈਲੋ, ਇੱਕ ਤੇ ਸੈਲਰ ਫੋਨ ਦੀ ਬੈਟਰੀ ਵੀ ਹੁਣੇ ਡੈਡ ਹੋਣੀ। ਆਪਣਾ ਬੈਟਰੀ ਹੈਗੀ ਤੁਹਾਡੇ ਕੋਲ? ਕਾਗਾ ਥੋ ਈ ਸਾਹਿਬ, ਤੁਮਕੋ ਚੁੱਪ ਪਰੇਸ਼ਾਨ ਸੇ ਲਗਤ ਰਹੇ। ਹਾਂ ਦੇਖ ਮੌਸਮ ਕਿੰਨਾ ਵਧੀਆ ਹੈ, ਤਾਰਾ ਇੱਕ ਵੀ ਨਜ਼ਰ ਨਹੀਂ ਆ ਰਿਹਾ, ਕਿੰਨਾ ਅੱਛਾ ਮੌਸਮ ਹੈ। ਮੈਂ ਇਸ ਤਰ੍ਹਾਂ ਕਰਦਾ, ਆਹ ਮੇਰੀ ਗੱਡੀ ਦੇ ਵਿੱਚ ਬੈਠ, ਮੈਂ ਤੈਨੂੰ ਸਟੇਸ਼ਨ ਤੋਂ ਆਈਸ ਕ੍ਰੀਮ ਖਵਾ ਕੇ ਲਿਆਉਣਾ, ਤੂੰ ਆਈਸ ਕ੍ਰੀਮ ਖਾਵੀਂ, ਮੈਂ ਅੱਧੇ ਘੰਟੇ ਬਾਅਦ ਦੁਬਾਰਾ ਤੈਨੂੰ ਆ ਕੇ ਲੈ ਜਾਵਾਂਗਾ, ਠੀਕ ਹੈ? ਬਾਬੂ ਜੀ, ਹਮ ਇਹਾਂ ਸੇ ਕਹੀਂ ਨਹੀਂ ਜਾਤ ਰਹੀ, ਹਮ ਇਹਾਂ ਉਸਕਾ ਇੰਤਜ਼ਾਰ ਕਰਤ ਰਹੀ। ਹਾਂ ਸਮਝਦੀ ਕਿਉਂ ਨਹੀਂ, ਇੱਥੇ ਪਲਾਨ ਬਣਾਇਆ ਪਿਆ ਪੂਰਾ ਸਾਰਾ, ਪਰ ਪਲਾਨ ਤੂੰ ਚੌਪਟ ਕਰ ਦੇਣਾ ਮੇਰੀ, ਮੇਰੇ ਨਾਲ ਚੱਲ, 15 ਮਿੰਟਾਂ ਦੀ ਗੱਲ ਹੈ, ਮੈਂ 15 ਮਿੰਟਾਂ ਬਾਅਦ ਦੁਬਾਰਾ ਤੈਨੂੰ ਛੱਡ ਦੇਣਾ, ਆ ਮੇਰੇ ਨਾਲ ਆ ਜਾ। ਨਹੀਂ ਨਹੀਂ ਨਹੀਂ, ਇੰਤਜ਼ਾਰ ਕਰਤ ਰਹੀ ਔਰ ਈ ਬਾਬੂ ਹਮਕਾ ਆਪਣੀ ਗਾੜੀ ਮੇ ਜ਼ਬਰਦਸਤੀ ਲਿਏ ਜਾਤ ਰਹਾ। ਚਲੋ ਥਾਣੇ ਮੈਂ ਤੁਹਾਨੂੰ ਦੱਸਾਂ, ਉੱਥੇ ਚਲੋ, ਚਲੋ ਬਸ ਫਸ ਗਏ ਨਾ, ਚਲ